खालसा वाहगुरु जी की फतेह। मैं थानू एक इनफॉर्मेशन देना चाहुंदा कि वो अपने घर दीआं गल्लां शेयर करनी चाहीदी ब्लॉग दे विच भी साढ़े घर दे कोल नू कोई कपड़े वाला लंघ जाए, कोई जुत्ती वाला लंघ जाए, कोई डब्बे मग्गे वाला लंघ जाए, सारे साढ़े घर दे विच हाजरी लवा के जांदे आ। ਹਾਂ ਆ ਮੇਰੀ ਹੈਗੀ ਤਾਈ ਆ ਦਾਦ ਮੈਂ ਡਬਰ ਬੈੱਡ ਦੀ ਚਾਦਰ ਖਰਾਬ ਕਰਦਾ ਉਹਦੇ ਮੈਨੂੰ ਲੈਣ ਲੱਗੇ ਬਈ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਕਿਹਨੇ ਆਪਣੀਆਂ ਬਹੂਆਂ ਖਰਾਬ ਕਰੀਆਂ ਹੋਈਆਂ ਹੈ ਉਹਨਾਂ ਨੂੰ ਜਦੇ ਮੜੇ ਜੀ ਉਂਗਲੀ ਲਾਉਂਦੀਆਂ ਇਹ ਵੀ ਆ ਜਾਓ ਭਾਈ ਆ ਕੇ ਨਠਿਆਓ ਹਾਲ ਜਾਨ ਮਹਾਲ ਦੀ ਘਰ ਵਾਲੀ ਵੀ ਆਉਣੇ ਵਾਲੀ ਹੈ ਬਸ 2 ਮਿੰਟ ਦੇ ਵਿੱਚ ਉਰੇ ਜਾਨ ਜਾਨ ਤਾਂ ਹੋਣੀ ਆਏ ਤਾਂ ਹੋ ਜੂਗਾ ਛੱਡ ਹਾਂ ਆਓ ਆ ਕੇ ਸਾਡੇ ਛੋਟੇ ਛੋਟੇ ਨਿਆਣੇ ਪਿੱਛੇ ਆਓ ਦੇਖੋ ਹਾਜ਼ਰੀ ਲਵਾਉਣ ਆ ਕੇ ਲਾਗੀ ਹਾਂ ਹੁਣ ਮੈਨੂੰ ਐਂ ਦੱਸੋ ਵੀ ਤੁਸੀਂ ਅੰਦਰ ਰਜਾਈ ਨੂੰ ਮੇਚ ਕਰਕੇ ਆਈ ਹੋ ਛੋਟਾ ਥੋੜਾ ਜਿਹਾ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਮੈਂ ਕਿਆ ਕਿਹਾ ਤਾਂ ਮੈਨੂੰ ਐ ਕਹਿ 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 ਮੈਂ ਤੈਨੂੰ ਕਹਿ ਕਹਿ ਵੀ ਨਹੀਂ ਹੋਣਾ ਵੀ ਨਹੀਂ ਆਉਣੀ ਕਿਹੜੀ ਸੀ ਗੱਲ ਕਿ ਨਹੀਂ ਛੋਟਾ ਛੋਟਾ ਇੱਕ ਵਾਰ ਉਠਾ ਪਾਪੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾ ਤੂੰ ਮੈਨੂੰ ਦੱਸ ਵੀ ਮੰਮੀ ਮੇਰੀ ਗੱਲ ਸਹੀ ਨਿਕਲ ਕੇ ਆ ਜਾਣਾ ਤਾਂ ਸੁਣ ਲਓ ਜੀ ਇਹ ਮੇਰੀ ਤਾਈ ਹੈ ਪਰ ਇਹਦੇ ਘਰ ਵਾਲੇ ਨੂੰ ਅਸੀਂ ਡੈਡੀ ਕਹਿੰਦੇ ਆ ਤੇ ਇਹਨੂੰ ਕਹਿੰਦੇ ਸੀ ਮੰਮੀ ਠੀਕ ਹੈ ਜੀ ਹਾਂ ਇਹ ਸਾਡੀ ਮੰਮੀ ਵਾਲੀ ਕੰਮ ਕਰਦੀ ਸਾਰੇ ਸਾਰੇ ਨਿਆਣੇ ਆ ਕਿਆ ਖਾਈ ਜਾਂਦੇ ਖੁਦ ਇਹ ਸਤਿ ਸ੍ਰੀ ਅਕਾਲ ਬਲਾ पैसे दवा के तोरते थी कहिंदी लिया के दे बहू कड के 250 रुपया भाई ने चले जाना उथे रखिया नी उथे सवार के चलो हुण इहदे बाद मैं थोड़े रोपड़ जाना होर काम भी करने रोपड़ दे विच एक अज किसानी अंदोलन दे नाल रिलेटिव प्रोग्राम हैगा ए उहदे विच शमूलियत करनी आ दो फोन वाले जथेबंदियां दे सो इहदे नाल भी जाना पैंदा जी जरूरी क्योंकि किसानी संघर्ष चल रहा कल गए सीगे बच्चों की फीसा दे लई वह भी अपने हुण पूरा काम करता हैगा सो हाल तक गल नहीं बनी हैगी रजाइया की यह हुण मुंडा अपना समान इकट्ठा करके ले चलिया नहीं यह खरीद हो गया सी जे मैं उरे ना आता खरीदया गया सी बाद च फिर होनी थी गल वह छोटा रह गया वो देख नहीं होया आए होगा फलाना होगा ढंग हो गया मन ला के तुम देख के आई हैं दो जनिया जाके हैं हाँ मैं इतने डर गई इतने डर दी मैं इतने हैं हाँ सो बने रहो वीडियो के अगले तस्वीर फिर देखो जी चुके हैं जी आप इस समय मेहर सिंह के घर तो मेहर सिंह ने गड्डी अपनी स्टार्ट करके खड़ाई हुई है मैं फोन किया कहता भी आ जा भाई फड़ दे के ते आ गया भी आ गया आ गया आ गया मेहर आ गया हाँ चलो जी चलो सत श्रीकाल नहीं बुलाई भाई सारे सत श्रीकाल बुलाई भाई मुंडे ने सो एक अमने की वेट हो रही है थोड़ी जी बाहर खड़ा जी अभी गड्डी इन्हों अमना भी आ जाऊँगा तो तिना जन ने असी जाना है अज तो बाकी एक तो किसानी संघर्ष बारे थो मैं पहले ही दस चुके हैं उत्थे का जोड़ा मसला सारा वह देखना भी क्या कुछ अज को बुद्धिजीवी पहुँच रहे हैं कुछ गलों बातों दसणगे तो उसके बाद अपना जोड़ा लोहड़ी का प्रोग्राम है वो रिलेटिव भी थोड़ी बहुत वह करनी हैगी है इनफॉर्मेशन जी इकट्ठी करनी है कितने कुछ जो माड़ा मोटा समान सस्ता मिल गया तो वो भी करांगे सो अमना हाल तक पहुँचा नहीं है मुंडे ने तो गुलाब के फुल तो बड़े वधिया लाए हुए हैं घर के मूहरे चाहिए है गुलाब के फुल घेंट है गुलाब के फुल फुलों का बड़ा शौकीन है मुंडा है मैं कर लवा मैं माड़ा जहा फोन अमने तो फिर हूँ बाद बैठते हैं गड्डी के सब्सक्राइब कर लियो सब्सक्राइब कर लियो ओके कमेंट भी कर लियो लाइक भी कर लियो सब्सक्राइब कर लियो चंगा सब्सक्राइब कर लियो ओके चंगा बाय गड्डी दे विच आपां बैठ चुके हैं इस समय ते श्रीमान साढ़े दिखने की हट गया पिछे खराब हो किणमणकाणी जी हो रही है इस गल करके अच्छे गड्डी दे विच जा रहे पहला प्लान सीगा साडा मोटरसाइकिल ते जाण दा
ਆਪਾਂ ਨੇ ਹੁਣ ਹਾਜ਼ਰੀ ਇੱਥੇ ਅਤੇ ਉਰੇ ਦਾ ਜਿਹੜਾ ਸਿੱਟਾ ਨਿਕਲਿਆ ਨਾ ਉਰੇ ਥੋੜ੍ਹੀ ਜਿਹੀ ਇੱਕ ਮਤਲਬ ਕਿ ਸਿਆਸੀ ਟਾਈਪ ਦੇ ਵਿੱਚ ਗੱਲ ਹੋਈ ਹੈ। ਮਤਲਬ ਜੇ ਤਾਂ ਜਥੇਬੰਦੀਆਂ ਗੱਲ ਇਹ ਕਹਿੰਦੀਆਂ ਫਿਰ ਤਾਂ ਕੁਛ ਠੀਕ ਲੱਗਦੀ ਸੀਗੀ ਮੇਰੇ ਸਿਆ, ਕਿਉਂ ਗੱਲ ਠੀਕ ਹੈ ਨਾ ਇਹ ਵੀ ਇਹਨਾਂ ਨੇ ਗੱਲ ਕਹਿਣੀ ਵੀ ਆਪਣੀਆਂ ਪੰਚਾਇਤਾਂ ਬਣਾਓ ਤੁਸੀਂ ਆਪਣੇ, ਮਤਲਬ ਕਹਿਣ ਦਾ ਬਲਾਕ ਸੰਮਤੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇਹੋ ਜਿਹੀਆਂ ਗੱਲਾਂ ਮਤਲਬ ਕਾਫੀ ਚੱਲੀਆਂ ਸਿਆਸੀ ਜਿਹੇ ਟਾਈਪ ਦੇ ਵਿੱਚ ਹੈ। ਗੱਲ ਠੀਕ ਹੈ ਪਰ ਜਿਹੜੇ ਚਿਹਰੇ ਸੀ ਗੱਲਾਂ ਕਹਿਣ ਵਾਲੇ ਇਹ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੇ ਹੈ ਤਾਂ ਉਹ ਚਿਹਰਿਆਂ ਪਰ ਸ਼ੱਕ ਪੈਦਾ ਹੁੰਦੀ ਹੈ ਕਿਸੇ ਪ੍ਰਕਾਰ ਦੇ। ਕਈ ਬੰਦੇ ਨੇ ਸ਼ੱਕ ਕੀਤੀ ਅਸੀਂ, ਚਲੋ ਸਾਡਾ ਤਾਂ ਨੈਚੁਰਲ ਆ ਅਸੀਂ ਵੀ ਕਰਨੀ ਉਹ ਕਰਨੀ ਹੈ, ਹੁਣ ਹੀ ਕੁਛ ਹੋਰ ਟਾਈਪ 'ਚ ਚਾਹੀਦੀ ਸੀ ਗੱਲ। ਪਰ ਪਹਿਲਾਂ ਬਹੁਤ ਗੱਲਾਂ ਬਹੁਤ ਵਧੀਆ ਵੀ ਕੀਤੀਆਂ ਉਹਨਾਂ ਨੇ ਵੀ ਆਪਣੇ ਹੱਕਾਂ ਨੂੰ ਪਹਿਚਾਣੋ ਤੁਸੀਂ ਇਹ ਵੋ ਹੈ ਨਾ ਵੀ ਕਿਸਾਨੀ ਸੰਘਰਸ਼ ਨੂੰ ਤੁਸੀਂ ਅੱਗੇ ਲੈ ਕੇ ਜਾਓ, ਬਹੁਤ ਵਧੀਆ ਗੱਲ। ਜਦੋਂ ਐਂਡ ਪਰ ਆ ਕੇ ਉਹਨਾਂ ਨੇ ਆਹ ਗੱਲ ਕਰੀ, ਹੁਣ ਇੱਥੇ ਤੋਂ ਇਹ ਪਤਾ ਲੱਗਦਾ ਵੀ ਇਹ ਇੱਕ ਪਾਰਟੀ ਬਣਾਉਣਗੇ। ਹਾਜ਼ਰੀ ਇਹਨਾਂ ਦੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਲੱਗ ਲੈਣੀ ਆ, ਇਕੱਠ ਹੋਇਆ ਹੋਇਆ ਮਿਲ ਰਿਹਾ ਸਾਰਾ ਕੁਛ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਿ ਸਾਹਮਣੇ ਆ ਰਹੀਆਂ ਨੇ। ਅਤੇ ਬਾਕੀ ਸਮਝ ਹੈ ਲੋਕਾਂ ਦੀ, ਜਦੋਂ ਸਾਰੇ ਜਥੇਬੰਦੀਆਂ ਕਹਿਣ ਰਲ ਕੇ ਵੀ ਹਾਂ ਅਸੀਂ ਇਹ ਟੀਮ ਤੋਰੀ ਹੈ ਤੁਸੀਂ ਇਹਨਾਂ ਦੀ ਗੱਲ ਸੁਣੋ, ਤਾਂ ਉਹ ਗੱਲ ਨੂੰ ਲੈ ਕੇ ਚੱਲੀਏ ਅੱਗੇ। ਜੇ ਆਪਣੇ ਲੈਵਲ 'ਤੇ ਕੋਈ ਘੁੰਮ ਰਿਹਾ, ਕੱਲ੍ਹ ਨੂੰ ਇਹਨਾਂ ਨੇ ਪਾਰਟੀ ਖੜ੍ਹੀ ਕਰਕੇ ਕੋਈ ਆਪਣੇ ਮਗਰ ਲਾਉਣਾ, ਲੋਕਾਂ ਨੂੰ ਫਿਰ ਗੱਲਾਂ ਉੱਥੇ ਆਉਣੀਆਂ ਘੜਕੇ। ਮਤਲਬ ਜਿਹੜੇ ਜਥੇਬੰਦੀਆਂ ਅੱਜ ਦੇ ਸਮੇਂ ਦੇ ਵਿੱਚ ਸੰਘਰਸ਼ ਲੜ ਰਹੀਆਂ ਉਹ ਤਾਂ ਫਿਰ ਪਿੱਛੇ ਰਹਿ ਗਈਆਂ, ਫਿਰ ਉਹੀ ਦੋ ਫਾੜ ਜਿੱਤੀ ਉਹੀ ਕੰਮ ਚੱਲੀ ਜਾਣਾ ਹੈ। ਚਲੋ ਬਾਕੀ ਹੁਣ ਅੱਗੇ ਦੇਖਦੇ ਸਮਾਂ ਕਿਹੋ ਜਿਹਾ ਆ ਰਿਹਾ। ਜਿੱਥੇ ਤੱਕ ਗੱਲਾਂ ਸਟਾਰਟਿੰਗ ਦੇ ਵਿੱਚ ਸ਼ੁਰੂ ਕਰੀਆਂ ਬਹੁਤ ਸੋਹਣੀਆਂ ਗੱਲਾਂ ਕਰੀਆਂ ਪਰ ਐਂਡ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਨਿਚੋੜ ਮੈਨੂੰ ਇਹ ਗਲਤ ਲੱਗਿਆ। ਅਤੇ ਬਾਕੀ ਹੁਣ ਤੁਸੀਂ ਇਹ ਤਸਵੀਰਾਂ ਹੈ ਜਿਹੜੀਆਂ ਤੁਹਾਨੂੰ ਦਿਖਾਈਆਂ ਮੈਂ ਪਿੱਛੇ ਉੱਥੇ ਦੀਆਂ ਤਸਵੀਰਾਂ ਸੀਗੀਆਂ, ਹੁਣ ਅਸੀਂ ਜਾਣਾ ਜੀ ਰੋਪੜ ਅਤੇ ਸ਼ਹਿਰ ਤੁਹਾਨੂੰ ਥੋੜ੍ਹੀਆਂ ਤਸਵੀਰਾਂ ਦਿਖਾਉਂਦੇ। ਕੱਲ੍ਹ ਆਪਾਂ ਇੱਕ ਪ੍ਰੋਟੈਸਟ ਕੀਤਾ ਸੀਗਾ ਬੱਚਿਆਂ ਦੀ ਫੀਸਾਂ ਦੇ ਸੰਬੰਧ ਦੇ ਵਿੱਚ, ਤਾਂ ਉੱਥੇ ਜਿੰਨੇ ਬੱਚੇ ਆਏ ਸੀ ਨਾ ਸਾਰੇ ਦੇ ਸਾਰੇ ਕਿਊਟ ਕਿਊਟ ਬੱਚੇ ਸੀਗੇ, ਪੇਰੈਂਟਸ ਤਾਂ ਬੈਠ ਗਏ ਧਰਨੇ ਦੇ ਵਿੱਚ, ਪਰ ਉਹ ਬੱਚੇ ਨਾ ਖੇਡ ਰਹੇ ਸੀਗੇ ਉੱਥੇ। ਦੇਸੀ ਜੀ ਭਾਸ਼ਾ 'ਚ ਗੱਲ ਕਰਾਂ, ਘਿਸੜ ਬੱਟੀ ਹੈ ਨਾ ਝੂਲੇ ਜੇ ਉਹਨਾਂ ਦੇ ਪਿੱਛੇ, ਉਹਨਾਂ ਦੀਆਂ ਤਸਵੀਰਾਂ ਦੇਖੋ ਨਾਲੇ ਬੱਚਿਆਂ ਨਾਲ ਥੋੜ੍ਹੀ ਥੋੜ੍ਹੀ ਮੈਂ ਵਾਰਤਾਲਾਪ ਵੀ ਕਰੀ ਆ। ਇਹ ਵੀਡੀਓ ਦੇ ਵਿੱਚ ਸਿਰਫ ਇੰਨਾ ਕੁਝ ਦਿਖਾਊਂਗਾ, ਅਗਲੀ ਵੀਡੀਓ ਤੁਹਾਨੂੰ ਹੁਣ ਰੋਪੜ ਦੇ ਵਿੱਚ ਅਸੀਂ ਘੁੰਮਣਾ ਹੈ ਜਿਹੜਾ ਮਾੜਾ ਮੋਟਾ ਉਹਨੂੰ ਸ਼ੂਟ ਕਰਾਂਗੇ ਅਤੇ ਕੱਲ੍ਹ ਸਵੇਰੇ ਦਿਖਾਵਾਂਗੇ ਉਹ ਤੁਹਾਨੂੰ। ਅਤੇ ਕਿਆ ਕਰਤਾ ਉਹ ਚੜ ਜਾ, ਚੱਲ ਮੈਨੂੰ ਐਂ ਦੱਸੋ। ਅੱਛਾ ਬਸ ਇਹ ਕੁੜੀ ਰੁਕ ਰੁਕ ਰੁਕ, ਕਿਹੜਾ ਪਿੰਡ ਹੈ ਤੇਰਾ? ਨੀਲਾ। ਨੀਲਾ, ਉਰੇ ਕੀ ਕਰਨਾ ਆਇਆ ਤੁਸੀਂ? ਪਤਾ ਨਹੀਂ। ਪਤਾ ਹੀ ਨਹੀਂ? ਚੱਲ ਬਈ ਹਾਂ, ਤੂੰ ਝੂਟੇ ਲੈਣਾ ਹੈ। ਤੇਰੀ ਮੰਮੀ ਡੈਡੀ ਕਿਆ ਕਰਨ ਆਇਆ ਤੁਸੀਂ? ਮੰਮੀ ਡੈਡੀ ਕਹਿ ਲਾ ਆਪਣੇ ਕਹਿ, ਮੰਮੀ ਕਹਿ ਕੇ ਡੈਡੀ ਕਹਿ ਲਾ। ਡੈਡੀ ਤਾਂ ਬਾਹਰ ਦੇ। ਅੱਛਾ ਫਿਰ ਕਿਆ ਕਰਨਾ ਆਇਆ ਤੁਸੀਂ ਉਰੇ ਅੱਜ? ਮੰਮੀ ਤਾਂ ਉੱਥੇ ਹੀ ਆ। ਅੱਛਾ ਚਲੋ ਮਾਰੋ, ਚਲੋ ਚਲੋ ਥੱਲੇ, ਸ਼ਾਬਾਸ਼। ਚਲ ਉਹ ਕੁੜੀ ਤੂੰ ਫੇਰ ਆ ਗਈ ਮੁੰਡੇ ਨੂੰ ਆਉਣ ਦੇ, ਚਲ ਬਈ ਸ਼ਾਬਾਸ਼। ਆਇਆ ਵੀ ਕਿਹੜਾ ਪਿੰਡ ਹੈ ਤੇਰਾ ਪੁੱਤ? ਮੇਰਾ ਮੰਗਲੂਰ। ਮੰਗਲੂਰ? ਹਾਂਜੀ। ਤੂੰ ਡੈਡੀ ਕਹਿ ਆਪਣੇ ਕੋਲ? ਤੇ ਮੰਮੀ ਕਹਿ ਆਇਆ? ਚਲੋ ਸ਼ਾਬਾਸ਼ ਥੱਲੋ ਮਾਰੋ ਤੇਰਾ ਤੇਰਾ ਨਾਮ ਖਰਚਾ ਖਰਚਾ। ਅੱਛਾ ਕਿਆ ਨਾਮ ਤੇਰਾ? ਪੁਨੀਤ। ਕਿੱਥੇ ਜਾਣਾ ਨਾਲਾ ਤੂੰ? ਅਨੰਦਪੁਰ। ਸ਼੍ਰੀ ਅਨੰਦਪੁਰ ਸਾਹਿਬ ਗਈ ਤੇ ਸ਼੍ਰੀ ਅਨੰਦਪੁਰ। ਠੀਕ ਆ, ਅੱਜ ਕਿਆ ਕਰਨ ਆਏ ਹੋ? ਅੱਛਾ ਸਕੂਲਾਂ ਦੀ ਫੀਸਾਂ ਮਾਫ਼ ਕਰਵਾਉਣ ਆਇਆ ਤਾਂ ਕਰਕੇ ਆਏ। ਚੱਲ ਵੀ ਚੱਲੇ ਜਾ, ਕੁੜੀਆ ਇੱਕ ਹੋਰ ਆ ਗਈ ਬਈ। ਹਾਂ ਕੁੜੀਆ ਕਿਆ ਨਾਮ ਹੈ ਤੇਰਾ ਪੁੱਤ? ਨਾਮ ਤਾਨੀਆ। ਤਾਨੀਆ, ਲਓ ਜੀ ਤਾਨੀਆ ਨੂੰ ਵੀ ਮਿਲੋ ਤੁਸੀਂ। ਤਾਨੀਆ ਕਿਆ ਕਰਨਾ ਹੈ ਪੁੱਤ? ਅਸੀਂ ਫੀਸਾਂ ਬਾਰੇ ਆਏ ਹਾਂ। ਅੱਛਾ ਫੀਸਾਂ ਬਾਰੇ ਆਏ ਵੇ, ਕਿਆ? ਅੱਛਾ ਕਿਹੜਾ ਕਿਹੜਾ ਏਰੀਆ ਤੁਹਾਡਾ, ਕਿਹੜਾ ਪਿੰਡ ਹੈ? ਬ੍ਰਹਮਪੁਰ ਤੇ ਆਈ ਭਾਈ ਆ ਗੁੜੀਆ। ਚਲੋ ਵੀ ਥੱਲੇ ਜਾ ਗਈ ਉਹ ਮੁੰਡੂ ਦੁਬਾਰੇ ਫੇਰ ਆ ਗਿਆ ਬਈ ਓਏ।